ਸਤਿ ਸ਼੍ਰੀ ਅਕਾਲ ਕਿਚਨ 78 ਦੇ ਵਿੱਚ ਸਤਿੰਦਰ ਬਜਾਜ ਵੱਲੋਂ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਇੱਕ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ ਜਿਸਦਾ ਨਾਮ ਹੈ ਮਾਂ ਦੀ ਦਾਲ ਦੀਆਂ ਵੜੀਆਂ, ਜਾਂ ਜਿਹਨੂੰ ਅਸੀਂ ਅੰਮ੍ਰਿਤਸਰ ਵੜੀਆਂ ਵੀ ਕਹਿੰਦੇ ਹਾਂ, ਜੋ ਕਿ ਸਾਰੇ ਭਾਰਤ ਦੇ ਵਿੱਚ ਬਹੁਤ ਹੀ ਮਸ਼ਹੂਰ ਨੇ। ਔਰ ਇਸਨੂੰ ਉੜਦ ਦੀ ਦਾਲ ਦੀਆਂ ਵੜੀਆਂ ਵੀ ਕਿਹਾ ਜਾਂਦਾ ਹੈ। ਵੜੀਆਂ ਇਹੋ ਜਿਹੀ ਚੀਜ਼ ਹੈ ਕਿ ਤੁਸੀਂ ਇਸਨੂੰ ਬਣਾ ਕੇ ਅਗਰ ਰੱਖ ਲਓ ਤਾਂ 6 ਤੋਂ 8 ਮਹੀਨੇ ਤੱਕ ਬਿਲਕੁਲ ਖਰਾਬ ਨਹੀਂ ਹੁੰਦੀਆਂ। ਔਰ ਜਦੋਂ ਬਰਸਾਤ ਦਾ ਮੌਸਮ ਆਉਂਦਾ ਹੈ ਤਾਂ ਬਹੁਤ ਸਬਜ਼ੀਆਂ ਨਹੀਂ ਮਿਲਦੀਆਂ, ਤਾਂ ਅਗਰ ਆਲੂ ਮਟਰ ਦੀ ਥਾਂ 'ਤੇ ਅਸੀਂ ਆਲੂ ਵੜੀਆਂ ਦਾ ਵੀ ਯੂਜ਼ ਕਰ ਲਈਏ ਤਾਂ ਬਹੁਤ ਅੱਛੀਆਂ ਲੱਗਦੀਆਂ ਨੇ। ਬਾਜ਼ਾਰੋਂ ਵੜੀਆਂ ਤਾਂ ਬਹੁਤ ਮਿਲਦੀਆਂ ਨੇ, ਲੇਕਿਨ ਜਦੋਂ ਤੁਸੀਂ ਘਰ ਦੀਆਂ ਵੜੀਆਂ ਬਣਾਓਗੇ ਤਾਂ ਬਾਜ਼ਾਰ ਦੀਆਂ ਵੜੀਆਂ ਖਾਣਾ ਭੁੱਲ ਜਾਓਗੇ, ਕਿਉਂਕਿ ਘਰ ਦੇ ਵਿੱਚ ਜਿਹੜੀਆਂ ਅਸੀਂ ਵੜੀਆਂ ਬਣਾਉਂਦੇ ਹਾਂ ਅਸੀਂ ਆਪਣੇ ਅਕੋਰਡਿੰਗ ਜਿਹੜੇ ਉਹਦੇ ਵਿੱਚ ਮਸਾਲੇ ਹੈ ਉਹ ਯੂਜ਼ ਕਰ ਲੈਂਦੇ ਹਾਂ, ਕਿਉਂਕਿ ਬਾਜ਼ਾਰ ਦੇ ਮਸਾਲੇ ਕਈ ਵਾਰ ਕਾਫ਼ੀ ਤਿੱਖੇ ਹੁੰਦੇ ਨੇ। ਚਲੋ ਅੱਜ ਸ਼ੁਰੂ ਕਰਦੇ ਹਾਂ ਮਾਂ ਦੀ ਦਾਲ ਦੀਆਂ ਵੜੀਆਂ। ਇਹਦੇ ਵਾਸਤੇ ਲਵਾਂਗੇ ਆਪਾਂ 1 ਕੱਪ ਉੜਦ ਦੀ ਦਾਲ, ਸਵਾਦ ਅਨੁਸਾਰ ਨਮਕ, ਸਵਾਦ ਅਨੁਸਾਰ ਲਾਲ ਮਿਰਚ ਔਰ ਥੋੜ੍ਹੀ ਜਿਹੀ ਹਿੰਗ। ਹਿੰਗ ਜਿਹੜੀ ਹੈ ਇਹਦੇ ਨਾਲ ਮਾਂ ਦੀਆਂ ਜਿਹੜੀਆਂ ਵੜੀਆਂ ਨੇ, ਮਾਂ ਦੀ ਦਾਲ ਦੀਆਂ ਜਿਹੜੀਆਂ ਵੜੀਆਂ ਨੇ ਉਹ ਗੈਸ ਨਹੀਂ ਕਰਦੀਆਂ। ਇਹਦੇ ਲਈ ਲਵਾਂਗੇ ਆਪਾਂ 1 ਚਮਚ ਸੁੱਕਾ ਧਨੀਆ, ਜਵੈਣ, 1 ਚਮਚ ਜੀਰਾ, 1 ਚਮਚ ਕਾਲੀ ਮਿਰਚ ਔਰ 2 ਵੱਡੀ ਇਲਾਚੀ। ਇਹਨਾਂ ਦੇ ਆਪਾਂ ਦਾਣੇ ਕੱਢ ਲਵਾਂਗੇ। 1 ਚਮਚ ਸੌਂਫ ਔਰ ਸੁੱਕੀਆਂ ਲਾਲ ਮਿਰਚਾਂ 5 ਤੋਂ 6 ਔਰ 2 ਤੋਂ 3 ਤੇਜ ਪੱਤਾ ਅਸੀਂ ਲਵਾਂਗੇ। ਉੜਦ ਦੀ ਦਾਲ ਨੂੰ 4 ਘੰਟੇ ਭਿਓ ਕੇ ਮੈਂ ਪਹਿਲੇ ਹੀ ਰੱਖ ਲਿੱਤਾ ਹੈ ਔਰ ਇਹ ਇਸ ਤਰ੍ਹਾਂ ਦੀ ਦੇਖੋ ਸੋਫਟ ਹੋ ਜਾਏਗੀ ਬਿਲਕੁਲ। ਹੁਣ ਅਸੀਂ ਇਹਨੂੰ ਗ੍ਰਾਇੰਡ ਕਰ ਲਾਂਗੇ, ਲੇਕਿਨ ਗ੍ਰਾਇੰਡ ਜਿਹੜਾ ਆ ਆਪਾਂ ਬਿਲਕੁਲ ਬਰੀਕ ਪੇਸਟ ਨਹੀਂ ਕਰਾਂਗੇ, ਆਪਾਂ ਉਹਨੂੰ ਥੋੜ੍ਹੀ ਜਿਹੀ ਦਰਦਰੀ ਰੱਖਾਂਗੇ, ਮੀਨਸ ਥੋੜ੍ਹੀ ਜਿਹੀ ਮੋਟੀ ਰੱਖਾਂਗੇ। ਹੁਣ ਇਹ ਸਾਰੇ ਮਸਾਲੇ ਅਸੀਂ 1 ਪੈਨ ਦੇ ਵਿੱਚ ਪਾ ਦਾਂਗੇ ਔਰ ਅਸੀਂ ਇਹਨਾਂ ਨੂੰ ਡਰਾਈ ਰੋਸਟ ਜਿਹੜਾ ਹੈ ਉਹ ਕਰ ਲਾਂਗੇ। ਡਰਾਈ ਰੋਸਟ ਦੇ ਨਾਲ ਅਗਰ ਇਸਦਾ ਇਹਨਾਂ ਦਾ ਜਿਹੜਾ ਮੋਇਸਚਰ ਹੈ ਬਿਲਕੁਲ ਉੱਡ ਜਾਏਗਾ। ਛੋਟੀ ਇਲਾਚੀ ਦੇ ਆਪਾਂ ਦਾਣੇ ਜਿਹੜੇ ਹੈ ਉਹ ਨਿਕਾਲ ਲਾਂਗੇ ਔਰ ਛਿਲਕੇ ਜਿਹੜੇ ਹੈ ਉਹ ਬਾਹਰ ਕੱਢ ਲਾਂਗੇ। ਇਸਨੂੰ ਜ਼ਿਆਦਾ ਨਹੀਂ ਕਰਨਾ, ਥੋੜ੍ਹਾ ਜਿਹਾ ਹੀ ਡਰਾਈ ਰੋਸਟ ਕਰਾਂਗੇ ਤਾਂ ਕਿ ਇਹਦੇ ਵਿੱਚ ਜੇ ਕੋਈ ਮੋਇਸਚਰ ਹੈ ਉਹ ਜਿਹੜਾ ਉੱਡ ਜਾਏ। ਅਸੀਂ ਹੁਣ ਇਹਨੂੰ ਦਾਲ ਨੂੰ ਜਿਹੜਾ ਹੈ ਉਹ ਗ੍ਰਾਇੰਡ ਕਰ ਲਾਂਗੇ। ਹੁਣ ਅਸੀਂ ਇਹਨੂੰ ਗ੍ਰਾਇੰਡ ਕਰ ਲਾਂਗੇ। ਇਹ ਆਪਾਂ ਗ੍ਰਾਇੰਡ ਕਰ ਲਿਆ, ਇਹਨੂੰ ਬਹੁਤ ਜ਼ਿਆਦਾ ਪਤਲਾ ਪੇਸਟ ਨਹੀਂ ਕੀਤਾ ਆਪਾਂ। ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਔਰ ਇਹਦੇ ਵਿੱਚ ਜਿਹੜੀ ਆਪਾਂ ਹਿੰਗ ਲਈ ਹੈ ਉਹ ਪਾ ਕੇ ਰੱਖ ਦਾਂਗੇ ਔਰ ਇਹਨੂੰ ਹਿਲਾ ਕੇ ਥੋੜ੍ਹੀ ਦੇਰ ਲਈ ਪਿਆ ਰਹਿਣ ਦਾਂਗੇ। ਦਾਲ ਨੂੰ 2 ਘੰਟੇ ਲਈ ਕਵਰ ਕਰਕੇ ਰੱਖ ਦਿੱਤਾ ਸੀ ਔਰ ਹਿੰਗ ਪਾ ਦਿੱਤੀ ਸੀ ਤਾਂ ਕਿ ਇਹ ਜਿਹੜੀ ਹੈ ਫਰਮੈਂਟ ਜਿਹੜੀ ਹੈ ਹੋ ਜਾਏ। ਫਰਮੈਂਟ ਹੋ ਗਿਆ, ਹੁਣ ਦੇਖੋ ਤੁਸੀਂ ਕਿੰਨੀ ਅੱਛੀ ਤਰ੍ਹਾਂ ਦੇ ਨਾਲ ਫਰਮੈਂਟ ਹੋ ਗਿਆ ਔਰ ਹੁਣ ਮੈਂ ਇਹਨੂੰ ਅੱਛੀ ਤਰ੍ਹਾਂ ਜਿਹੜਾ ਆ ਹਿਲਾ ਲਾਂਗੀ ਔਰ ਜਿੰਨੇ ਜਿਹੜੇ ਮੈਂ ਰੋਸਟ ਕੀਤੇ ਸੀਗੇ ਸਪਾਈਸਿਸ ਉਹ ਸਾਰੇ ਮੈਂ ਗ੍ਰਾਇੰਡ ਕਰ ਲਏ, ਲੇਕਿਨ ਥੋੜ੍ਹਾ ਮੋਟਾ ਕੀਤਾ ਉਹ ਸਾਰੇ ਮਸਾਲੇ ਪਾ ਕੇ ਔਰ ਅਸੀਂ ਅੱਛੇ ਤਰ੍ਹਾਂ ਨਾਲ ਇਹਨੂੰ ਮਿਕਸ ਕਰ ਲਾਂਗੇ ਔਰ ਓਨੀ ਦੇਰ ਤੱਕ ਇਹਨੂੰ ਮਿਕਸ ਕਰਾਂਗੇ ਜਿੰਨੀ ਦੇਰ ਤੱਕ ਇਹ ਆਟਾ ਥੋੜ੍ਹਾ ਸਾਨੂੰ ਲਾਈਟ ਮਹਿਸੂਸ ਹੋਣ ਲੱਗ ਪਏ ਔਰ ਫਿਰ ਅਸੀਂ ਉਹ 'ਚ ਐਡ ਕਰਾਂਗੇ। ਹੁਣ ਮੈਂ ਸਾਰੇ ਜਿਹੜੇ ਮਸਾਲੇ ਹੈ ਇਹਦੇ ਵਿੱਚ ਐਡ ਕਰ ਦਾਂਗੀ। ਨਮਕ ਅਸੀਂ ਇਹਦੇ ਵਿੱਚ ਸਭ ਤੋਂ ਲਾਸਟ ਪਾਵਾਂਗੇ, ਜਿਵੇਂ ਜਦੋਂ ਇਹ ਸਾਰੇ ਮਸਾਲੇ ਐਡ ਹੋ ਜਾਣਗੇ ਥੋੜ੍ਹੀ ਜਿਹੀ ਮਿਰਚ
नमक लास्ट च पाएंगे अच्छे तरह मिक्स करके। हम साडा बैटर जड़ा है बड़ी बना ली तैयार है। एक ऐसी ट्रे ली है इधर ते मैं ऑयल जड़ा है अप्लाई करता है। ऐसे रोल करके और इधर पीछे रोल करके और ये आप एक होल बना देंगे और रख देंगे और इनू दो या तीन दिन की जड़ी है धुप लगनी चाहिए है ताकि जड़िया सड़िया बड़िया है वह चंगी तरह वो ड्राई हो जाए कोई मॉइस्चर ना रहे। और ये जड़िया बड़िया ने थोड़िया 8 to 12 महीने तक कट जाने ने और इनू अच्छी तरह धुप लग जाए। और ये जड़ी बड़ी है आप घिया बड़ी आलू बड़ी और जड़े है चावलों के विच बड़िया का इस्तेमाल कर सकते हैं। इस बड़ी एक कप दाल दे विचो साड़िया तकरीबन 20 to 25 तक जड़िया बड़िया बन जाएंगी। और ये थोड़े साइज ते डिपेंड करता है कि किन्ना तुसी साइज बना रहे हो दे विच ता ड्राई कर सकते हो और तुसी ओवन दे विच भी ड्राई कर सकते हो। और ये जड़ी है ओवन दे विच 1.5 to 2 घंटे टाइम लैन गया क्योंकि टेम्परेचर ते डिपेंड करता है कि किन्ना तुसी टेम्परेचर जड़ा है वो दे रहे हो। बड़िया जड़िया ने 18 to 20 तक बन चुकिया ने और असी इनू हुण धुप लगावांगे और इनू कवर करके रखना ताकि एदे ते कोई डस्ट वगैरा जड़ी है वो कीड़ा ना पड़े। ट्रे नू आपां 2 दिन धुप लगा लांगे ताकि जड़िया साडियां बड़िया ने अच्छी तरह दे नाल सुक जाए। हुणे साडियां जड़ियां बड़ियां बन के तैयार हो चुकियां ने और देखो ये खड़कन दी भी किन्नी अच्छी तरह नाल आवाज आ रही है। एंड मैं तुहानूं तोड़ के दिखानी आ देखो पूरी तरह सुक चुकिया ने और असि इनू हूँ एक एयर टाइट कंटेनर दे विच पा के रख लांगे और तकरीबन 6 to 8 महीने तक जड़िया बड़िया खराब नहीं हैं। दोस्तों मां दी दाल दी बड़िया मैं आशा करती हां कि तुसी इस नूं बनाओगे भी खाओगे भी ते मैनूं याद भी करोगे। फिर मिलांगे एक नवी रेसिपी दी वीडियो दे नाल। धन्यवाद।